سامنے ذاکر آل بیت جناب منتظر مہدی بلوچ، انہوں کے بعد ملک محمد بخش کسورا، انہوں کے بعد سید عقیل عباس شاہ میاں وڈا، اور انہوں کے بعد قبلہ سید فیض الحسن شاہ، اور جی میں کو حکم ملے انہوں کے بعد قبلہ اوقابہ مولانا سید منظور حسین سوترا، وہ خطاب کر سکتا الہی قلبی محجو و نفسی مایو و عقلی مغلوب و ہوائی غالب و طاعتی کلیل و معصیتی کثیر و لسانی مکرم بذنوب فکیف حیلتی یا ستار الایوب یا علام الغیوب یا کاشف الکروب یہ فرزندی کلہا بے حرمت محمد و آل محمد یا غفارو یا غفارو یا غفار بے رحمت کا یا الرحم الراحمین پروردگار عظیم عبادت قبول فرما، جتنے آزادان مظلوم کربلا سفے آزاد ہیں سب دا آیا منظور و مقبول فرما، سب دیا پریشانیاں دور مصیبتاں دور فرما، سب آزاداراں کو مظلوم کربلا دی زواری نصیب فرما، حاضرین مجلس دے مرحومین، بانیان مجلس دے مرحومین، جیرے اس درے فانی تو چلے گئے اور مولا فاتحہ پڑھنے والا موجود کوئی نہیں، بالخصوص وزادران مظلوم کربلا جیرے صاحب کا سالہ سر نال ہیں، اگر زندگی مولا نہ دیتی قبریں جوائیں سکتے صاحب دی مغفرت واسطے بلند تر سلوات، نعرہ تکبیر، نعرہ رسالت، نعرہ حیدری، محمد بار محمد ماشاء اللہ ولا قوة الا باللہ الا العلی العظیم الحمد للہ الذین ولا قلوبنا بولایتہ لمحمد صلوات الحمد للہ الذین ولا قلوبنا بمساوئ الحسین الصلاۃ والسلام علی من کان نبیا وآدم بین الماء والطین الصلاۃ والسلام علی وزیره وخلیفته وابن امه وارث علمه وناصر دينه ومنفذ شريعته ومروج احكامه ومنجز وعده وحافظ سره علي بن ابي طالب امير المؤمنين لعنة الله على أعدائهم وموانيهم ومبغزيهم وغاصب حقوقهم ومنكر فضائلهم من يوم عداوته على يوم الدين أما بعد بسم الله الرحمن الرحيم قال رسول الله صلى الله عليه وآله وسلم الحسین منی ہے وانا من الحسین صلوات ٹائم مختصر ہے علامہ صاحب دی حکم دے صرف پانچ دی پانچ منٹ برادران ایمانی احباب اہل بیت انتہائی محترم و معزز سامعین جڑا اللہ دی ذات نے حضرت آدم دے جسد مبارک وچ اپنی مقدس روح کو پھونکا اس ویلے حضرت آدم نے عرش الہی دا نظارہ کیتا حضرت آدم نے پوچھا مولا اے کون نور ہن جرے میں نے تو پہلے خلق فرمائے نہیں آواز قدرت اے آدم لو لا ہم لما خلقتک اے آدم اگر انہ کو نہ بناواں ہاں ول میں تے کو ہی نہ بناواں ہاں اے آدم اگر تو اس جہان تے آیا ہے تو اس دی وجہ اے ہن اگر اے نہ ہوئے نہ آوال تو بھی نہ ہوئے ہاں
ਇਹਨਾਂ ਦੇ ਸਦਕੇ ਤੇਰਾ ਵਜੂਦ ਅਤਾ ਕੀਤਾ। ਰਾਦਰਾਂ ਦੇ ਖਿਲਾਫਤ ਅਲੀ ਦੇ ਬੂਹੇ ਤੇ ਆਈ 35,000 ਮੁਹਾਜਰੀਨ ਅਨਸਾਰ ਦਾ ਮਜਮਾ ਦਰਵਾਜ਼ਾ ਅਲੀ ਤੇ ਜਮ੍ਹਾਂ ਹੋਏ। ਆਦਨ ਅਬੂ ਤਾਲਿਬ ਦਾ ਪੁੱਤਰ ਹੱਥ ਵਧਾ ਸਾਡੀਆਂ ਅੱਖਾਂ ਸਿੱਖਦੇ ਹਨ ਜੋ ਰਸੂਲ ਵਾਲੇ ਮੈਂਬਰ ਤੇ ਤੈਨੂੰ ਬੈਠਾ ਹੋਇਆ ਦੇਖੋ। ਰਾਦਰਾਂ ਵਸੀਏ ਮੁਸਤਫਾ ਅਮੀਰ ਅਲ ਮੁਮਿਨੀਨ ਅਲੀ ਘਰ ਆਏ, ਦਸਤਾਰ ਮੁਸਤਫਾ ਕੋ ਸਰ ਤੇ ਰੱਖਾ, ਪਹਿਰਾਨ ਮੁਸਤਫਾ ਕੋ ਜ਼ੇਬੇ ਤਨ ਫਰਮਾਇਆ, ਆਸਾਏ ਮੁਸਤਫਾ ਹੱਥ ਚ ਪਾਤਾ, ਨਾਲੈਨ ਮੁਸਤਫਾ ਅਲੀ ਨੇ ਪਾਤੀ। ਪਹਿਲੀ ਦਫਾ ਅਬੂ ਤਾਲਿਬ ਦਾ ਪੁੱਤਰ ਮੁਹੰਮਦ ਬਣ ਕੇ ਘਰ ਚ ਗੈਰ ਬਰਾਮਦ ਹੋਏ। ਬਿਸਮਿਲਲਾ ਮਾਸ਼ਾਅੱਲਾ, ਪਹਿਲੀ ਦਫਾ ਅਬੂ ਤਾਲਿਬ ਦਾ ਲਾਲ ਮੁਹੰਮਦ ਬਣ ਕੇ ਘਰ ਚ ਗੈਰ ਬਰਾਮਦ ਹੋਏ। ਜਿਹੜਾ ਮਿੰਬਰ ਰਸੂਲ ਹਾ, ਇਸ ਦੀਆਂ ਚਾਰ ਸੀੜੀਆਂ ਹਨ, ਚਾਰ ਸਟੈਪ ਹਨ, ਚੌਥੇ ਸਟੈਪ ਤੇ ਯਾਨੀ ਬਿੱਲੇ ਤੇ ਕਾਇਨਾਤ ਦੀ ਰਹਿਮਤ ਜਲਵਾ ਫਰੋਜ਼ ਹੁੰਦੀ ਹੈ। ਜਿਹੜਾ ਪਹਿਲੇ ਖਲੀਫੇ ਦਾ ਜ਼ਮਾਨਾ ਆਇਆ, ਇਸ ਖਲੀਫੇ ਮੁਹਤਰਮ ਨੇ ਨਬੀ ਦੇ ਅਦਬ ਉਹ ਇਤਰਾਮ ਨੇ ਚੌਥੀ ਸੀੜੀ ਨੂੰ ਛੋੜ ਕੇ ਤੀਸਰੀ ਤੇ ਤਸ਼ਰੀਫ ਰੱਖੀ। ਜਿਹੜਾ ਦੂਜੇ ਦਾ ਜ਼ਮਾਨਾ ਆਇਆ, ਇਹਨਾਂ ਦੇ ਪਹਿਲੇ ਦੇ ਅਦਬ ਇਤਰਾਮ ਨੇ ਤੀਸਰੀ ਨੂੰ ਛੋੜ ਕੇ ਦੂਜੀ ਤੇ ਬੈਠੇ। ਜਿਹੜਾ ਤੀਸਰੇ ਦਾ ਜ਼ਮਾਨਾ ਆਇਆ, ਇਹਨਾਂ ਨੇ ਤੀਸਰੇ ਦੇ ਅਦਬ ਇਤਰਾਮ ਨੇ ਦੂਜੀ ਨੂੰ ਛੋੜ ਕੇ ਪਹਿਲੀ ਤੇ ਬੈਠੇ। ਸੀੜੀਆਂ ਹਨ ਚਾਰ, ਹੋ ਗਈਆਂ ਬਰਾਬਰ 35,000 ਨਜ਼ਰਾਂ ਅਲੀ ਦੇ ਕਦਮਾਂ ਤੇ ਲੱਗੀਆਂ ਹੋਈਆਂ, ਜੋ ਅਲੀ ਬਾਸੀ ਤੇ ਬਾਸੀ ਕਿੱਥਾਂ। ਬਿਰਾਦਰਾਂ ਨੂੰ ਅਸੀਂ ਇਹ ਮੁਸਤਫਾ ਬੜੇ ਆਰਾਮ ਤੇ ਇਤਮਾਨ ਤੇ ਸਕੂਨ ਦੇ ਨਾਲ ਪਹਿਲੀ ਸੀੜੀ ਤੇ ਵੀ ਕਦਮ ਰੱਖਾ, ਦੂਜੀ ਤੇ ਵੀ ਕਦਮ ਰੱਖਾ, ਤੀਸਰੀ ਤੇ ਵੀ ਰੱਖਾ, ਉਥਾਈ ਆ ਕੇ ਬੈਠੇ ਜਿੱਤਾਂ ਬਤੂਲ ਦਾ ਬਾਬਾ ਕਹਿੰਦਾ ਹਾ। ਮੈਂਬਰ ਤੇ ਬਹਿ ਕੇ ਦਸਤ ਦੁਆ ਬੁਲੰਦ ਕੀਤੀ ਹੈ, ਅਲੀ ਨੇ ਆਪਣੇ ਰੱਬ ਨਾਲ ਕੀਤੀ ਹੈ। ਮੌਲਾ ਅਲੀ ਨੇ ਇੱਕ ਗੱਲ ਫਰਮਾਇਦਨ, ਅਲਹਮਦੁਲਿਲਾਹ ਅਲਾ ਇਹਸਾਨਾ ਲਕਦ ਰੱਜਾ ਉਲ ਹੱਕ ਵਾਲਾ ਮਕਾਨਾ, ਲਕ ਇਹਸਾਨ ਹੀ ਉਸ ਪਰਵਰਦਿਗਾਰ ਜ਼ਾਤ ਤੇ ਜਿਸ ਜ਼ਾਤ ਨੇ ਅੱਜ ਹੱਕ ਨੂੰ ਆਪਣੇ ਮਕਾਮ ਤੇ ਬਾਹਣ ਦਾ ਮੌਕਾ ਅਤਾ ਫਰਮਾਇਆ ਹੈ। ਪਹਿਲਾ ਖੁਤਬਾ ਅਮੀਰ ਮੁਮਿਨੀਨ ਦਾ ਭਾਈਆਂ ਕੋ ਮੈਂਬਰ ਹਵਾਲੇ ਦੇ ਮਿੰਬਰ ਰਸੂਲ ਤੇ ਬਹਿ ਕੇ ਮੈਂ ਫਰਮਾਇੰਦਾ, ਆਏ ਔਲਾਦ ਆਦਮ ਮਤਾ ਫਕਤ ਤੁਹਾ ਕੋ ਆਪਣੀ ਖਿਲਕਤ ਦਾ ਇਲਮ ਹੋਵੇ। ਅਲੀ ਤੁਹਾ ਕੋ ਅੱਜ ਨਵੀਂ ਮਖਲੂਕ ਦਾ ਤਾਰਫ ਕਰਵਾਉਣਾ ਚਾਹੁੰਦਾ ਹੈ। ਇਨੱਲਾਹ ਖਲਕਾ ਖਲਕਨ ਮਿਨਲ ਹਵਾ, ਅਕਲੁਹੁਮ ਮਿਨਲ ਹਵਾ, ਸ਼ੁਰਬੁਹੁਮ ਮਿਨਲ ਹਵਾ, ਹੱਤਾ ਨੌਮੁਹੁਮ ਮਿਨਲ ਹਵਾ। ਅੱਲਾ ਨੇ ਇੱਕ ਮਖਲੂਕ ਬਣਾਈ ਹੈ ਜਿਹੜੀ ਖਾਂਦੀ ਵੀ ਹਵਾ ਦੇ ਵਿੱਚੋਂ ਹੈ, ਪੀਂਦੀ ਵੀ ਹਵਾ ਦੇ ਵਿੱਚੋਂ ਹੈ, ਤੇ ਪਹਿਨਦੀ ਵੀ ਹਵਾ ਦੇ ਵਿੱਚੋਂ ਹੈ। ਤੇ ਜਿਹੜੇ ਵੇਲੇ ਥੱਕ ਵੰਜਣ ਸਮਝਦੇ ਵੀ ਹਵਾ ਤੇ ਹਨ, ਪਹਿਲੇ ਪਰੇਸ਼ਾਨ ਹਨ, ਮਜ਼ੀਦ ਪਰੇਸ਼ਾਨੀ ਚ ਇਜ਼ਾਫਾ ਹੋਇਆ। ਅਲੀ ਮੌਲਾ ਨੇ ਆਪਣੇ ਖੁਤਬੇ ਦੀ ਲਾਹਜ ਬਦਲੀ ਤੇ ਮੈਂ ਫਰਮਾਇਦਨ, ਤੁਸਾਂ ਤਾਅਜਬ ਨਾ ਕਰੋ, ਜਿਹੜੇ ਵੇਲੇ ਉਹ ਮਖਲੂਕ ਚ ਵੰਜ ਕੇ ਮੈਂ ਤੁਹਾਡਾ ਤਾਰਫ ਕਰਵਾਇਨਾ ਤੇ ਦੱਸੇਨਾ, ਉਹ ਵੀ ਇਵੇਂ ਤਾਅਜਬ ਕਰਵਾਇਨ ਜਿਹੜੇ ਵੇਲੇ ਮੈਂ ਵੰਜ ਕੇ ਦੱਸੇਨਾ, ਇਨੱਲਾਹ ਖਲਕਾ ਖਲਕਨ ਮਿਨਲ ਅਰਜ਼ ਅਕਲੁਹੁਮ ਮਿਨਲ ਅਰਜ਼ ਹੱਤਾ ਨੌਮੁਹੁਮ ਮਿਨਲ ਅਰਜ਼। ਅੱਲਾ ਨੇ ਇੱਕ ਮਖਲੂਕ ਬਣਾਈ ਹੈ ਜਿਹੜੀ ਖਾਂਦੀ ਵੀ ਮਿੱਟੀ ਦੇ ਵਿੱਚੋਂ ਹੈ, ਪੀਂਦੀ ਵੀ ਮਿੱਟੀ ਦੇ ਵਿੱਚੋਂ ਹੈ, ਤੇ ਪਹਿਨਦੀ ਵੀ ਮਿੱਟੀ ਦੇ ਵਿੱਚੋਂ ਹੈ। ਪਹਿਲੇ ਪਰੇਸ਼ਾਨ ਹਨ, ਮਜ਼ੀਦ ਪਰੇਸ਼ਾਨੀ ਇਜ਼ਾਫਾ ਹੋਇਆ। ਅਲੀ ਮੌਲਾ ਫਰਮਾਇੰਦਨ, ਯਾਦਤ ਅਜਬੂਨ ਕਮਾ ਤਤ ਅਜਬੂਨ, ਉਹ ਵੀ ਤੁਹਾਡੀ ਖਿਲਕਤ ਤੇ ਇਵੇਂ ਤਾਜਬ ਕਰੇਂਦਨ ਜਿਵੇਂ ਤੁਸਾਂ ਉਹਨਾਂ ਦੀ ਖਿਲਕਤ ਤੇ ਤਾਜਬ ਬੈਠੇ ਕਰੇਂਦੇ ਵੇ। ਅਲੀ ਫਰਮਾਇੰਦਨ, ਉਸ ਜ਼ਾਤ ਦੀ ਕਸਮ ਜਿਸ ਦੇ ਕਬਜ਼ਾ ਕੁਦਰਤ ਚ ਅਲੀ ਦੀ ਜਾਨ ਹੈ, ਆਨਾ ਹੁਜਤੁਲਾਹ ਅਲੈਹਿਮ ਕਮਾ ਹੁਜਤੁਲਾਹ ਅਲੈਕੁਮ, ਅਲੀ ਉਹਨਾਂ ਤੇ ਇਵੇਂ ਹੁਜਤ ਖੁਦਾ ਹੈ ਜਿਵੇਂ ਤੁਹਾਡੇ ਤੇ ਹੁਜਤ ਖੁਦਾ ਬਣ ਕੇ ਆਇਆ ਹੈ। ਤਲਬਿਲ ਮਸੀਹਤ ਹੋਣ ਦੀ ਅਸੀਅਤ ਚਾਰਜ ਕਰਨਾ, ਸ਼ੀਆ ਵਜਬਾਤ ਅਦਾ ਕਰ, ਮੁਹਰਮਾਤ ਤੋਂ ਬਚਣ ਦੀ ਕੋਸ਼ਿਸ਼ ਕਰ, ਦੀਨ ਦਾ ਇਤਰਾਮ ਕਰ, ਦੀਨ ਮਜ਼ਾਕ ਨਹੀਂ। ਅਲੀ ਦੀ ਧੀ ਚਾਦਰ ਕੁਰਬਾਨ ਕੀਤੀ ਹੈ, ਉਹ ਸ਼ਰੀਫਾ ਕਹਿ ਉਮਤੀ ਦੀ ਧੀ ਭੈਣ ਨਹੀਂ, ਜਿਹੜੀ ਯਾਰੀ ਦੀ ਰਾਤ ਅਲ ਹਾਫਿਜ਼ ਵਲ ਹਫੀਜ਼ ਦੀਆਂ ਹਕਲਾਂ ਦੇ ਕੇ ਬਾਰੇ ਦੇਂਦੀ ਰਹੀਏ। ਮੁਹੰਮਦ ਦੀ ਧੀ ਹੈ ਤੇ ਬਹੁ ਵੱਡੀ ਪਰਦਾਦਾਰ, ਉਸ ਆਲੀਆ ਦੀਆਂ ਕੁਰਬਾਨੀਆਂ ਦੀ ਕਦਰ ਕਰ, ਜਿਹੜੀ ਕਰਬਲਾ ਤੋਂ ਕੂਫਾ, ਕੂਫਾ ਤੋਂ ਸ਼ਾਮ, ਜਿੱਥ ਰੋਵੇ ਹਾ ਮੁਸਲਮਾਨ ਨੇਜ਼ੇ ਮਾਰੇ ਨਹਾ, ਜਿੱਥ ਰੋਵੇ ਹਾ ਮੁਸਲਮਾਨ ਤਾਜ਼ੀਆਂ ਨੇ ਮਾਰੇ ਨਹਾ, ਥੱਕੀ ਹੋਈ ਸ਼ਾਮ ਦੇ ਸਫਰਾਂ ਦੀ, ਮੁੱਕੀ ਹੋਈ ਸ਼ਾਮ ਦੀਆਂ ਮੰਜ਼ਲਾਂ ਦੀ, ਉੱਥ ਆ ਖੜੀ ਹੈ ਜਿੱਥੇ ਆਵਣ ਦੇ ਲਾਇਕ ਨਹੀਂ। ਅਜ਼ਾਦਾਰੋ ਸ਼ਾਮ ਦਾ ਸਦਰ ਦਰਵਾਜ਼ਾ, ਇਖਤਲਾਫ਼ ਮੁਹੱਕਕੀਨ ਦਾ ਜੋ ਕਿਤਨਾ ਅਰਸਾ ਖੜੀ ਰਹੀਏ, ਕੋਈ ਯਾਦ ਹੈ ਜੋ ਹਿੱਕ ਅਜ਼ਾਨ ਸੁਣੀਏ, ਕੋਈ ਯਾਦ ਹੈ ਜੋ 15 ਅਜ਼ਾਨਾਂ, ਕਿਬਲਾ 15 ਅਜ਼ਾਨਾਂ ਹੋਵੇ ਤਾਂ
بندن ترائے دن 72 گھنٹے کھڑیاں کیوں رہیاں بزرگ زاکر فرمائندے ہیں سجدے رہے دربار کھڑیاں رہیاں علی دیاں دھیاں سجدے رہے دربار کھڑی رہی علی دی پردادار دھی نا اہل دمشق دے لوگاں وچ تفسیر قرآن دی پھس گئی ہر آیات قرآنی تے تعظیم دی بارش بس گئی اللہ لعنت اللہ یہ ہوں جناب کے سامنے ملک محمد بخش رسول صاحب